ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਲਗਾਤਾਰ ਹਲਚਲ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸੁਖਬੀਰ ਸਿੰਘ ਬਾਦਲ ਦੇ ਮਾਫ਼ੀਨਾਮੇ ਤੋਂ ਬਾਅਦ ਇਹ ਹਲਚਲ ਹੋਰ ਤੇਜ਼ ਹੁੰਦੀ ਹੋਈ ਨਜ਼ਰ ਆਈ, ਜਿੱਥੇ ਵਿਰੋਧੀ ਸੁਖਬੀਰ ਸਿੰਘ ਬਾਦਲ ਦੀ ਮਾਫ਼ੀ ਨੂੰ ਲੈ ਕੇ ਨਿਸ਼ਾਨਾ ਸਾਧਦੇ ਨਜ਼ਰ ਆ ਰਹੇ ਨੇ, ਉੱਥੇ ਜਿਹੜੇ ਬਾਗੀ ਨੇ ਉਹ ਵੀ ਇਸ ਮਾਫ਼ੀ 'ਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ। ਸਰਬਜੀਤ ਸਿੰਘ ਝਿੰਜਰ ਸਾਡੇ ਨਾਲ ਨੇ, ਗੱਲਬਾਤ ਕਰਨੇ ਝਿੰਜਰ ਸਾਹਿਬ, ਲਗਾਤਾਰ ਸੁਖਬੀਰ ਸਿੰਘ ਬਾਦਲ ਦੀ ਮਾਫ਼ੀਨਾਮਾ ਜਿਹੜਾ ਉਹ ਮਸਲਾ ਬਣਿਆ ਹੋਇਆ, ਕਿਉਂਕਿ ਅਗਰ ਵਿਰੋਧੀਆਂ ਦੀ ਗੱਲ ਕਰੀਏ ਤਾਂ ਵਿਰੋਧੀ ਕਹਿੰਦੇ ਨੇ ਕਿ ਮਾਫ਼ੀ ਗਲਤੀਆਂ ਦੀ ਹੁੰਦੀ ਹੈ, ਗੁਨਾਹਾਂ ਦੀ ਨਹੀਂ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਪਾਰਟੀ ਤੋਂ ਜਾਂ ਸਰਕਾਰ ਤੋਂ ਜਿਹੜੀਆਂ ਗਲਤੀਆਂ ਹੋਈਆਂ ਨੇ, ਗਲਤੀਆਂ ਨਹੀਂ ਗੁਨਾਹ ਸੀ, ਜਿਨ੍ਹਾਂ ਦੀ ਕੋਈ ਮਾਫ਼ੀ ਨਹੀਂ ਹੈ। ਦੂਜੇ ਪਾਸੇ ਬਾਗੀ ਵੀ ਇਸ ਮਾਫ਼ੀਨਾਮੇ ਦੇ ਉੱਪਰ ਸਵਾਲ ਖੜ੍ਹੇ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਸੱਚ? ਪਹਿਲੀ ਗੱਲ ਤਾਂ ਜਿਹੜੇ ਵੀ ਆਗੂ, ਮਤਲਬ ਸ਼ਾਇਦ ਤੁਸੀਂ ਭਗਵੰਤ ਮਾਨ ਸੀਐਮ ਦੀ ਗੱਲ ਕਰ ਰਹੇ ਹੋ, ਕਿਉਂਕਿ ਉਹਦੀ ਸਟੇਟਮੈਂਟ ਅੱਜ ਆਈ ਹੈ। ਪਹਿਲੀ ਗੱਲ ਤਾਂ ਹੈ ਕਿ ਭਗਵੰਤ ਮਾਨ ਸਿੱਖਾਂ ਦੀ ਸਰਮੋਰ ਸੰਸਥਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਉੱਪਰ ਨਹੀਂ ਹੈਗਾ, ਪੈਰਾਂ ਦੀ ਧੂੜ ਵੀ ਨਹੀਂ ਹੈ ਉੱਥੇ, ਹੈ ਨਾ। ਉਸ ਤਖ਼ਤ 'ਤੇ ਜੇ ਜੋ ਇੱਕ ਮਰਿਆਦਾ, ਕਿਵੇਂ ਉੱਥੇ ਇੱਕ ਗੁਰੂ ਦਾ ਸਿੱਖ ਜੇ ਕੋਈ ਗਲਤੀ ਕਰਦਾ ਜਾਂ ਕੋਈ ਗਲਤੀ ਦੀ ਉੱਥੇ ਕੋਈ ਸ਼ਿਕਾਇਤ ਜਾਂਦੀ ਹੈ, ਕਿਵੇਂ ਉੱਥੇ ਸੱਦਿਆ ਜਾਂਦਾ, ਕਿਵੇਂ ਉੱਥੇ ਜਾ ਕੇ ਪੇਸ਼ ਹੋਇਆ ਜਾਂਦਾ, ਕਿਵੇਂ ਉੱਥੇ ਤਨਖਾਹ ਲੱਗਦੀ ਹੈ, ਸਜ਼ਾ ਲੱਗਦੀ ਹੈ, ਜੋ ਵੀ ਪ੍ਰਕਿਰਿਆ, ਉਹ ਇੱਕ ਪੁਰਾਣੀ ਰੀਤੋ ਰਿਵਾਜ ਗੁਰੂ ਸਾਹਿਬਾਨ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੋਂ ਲੈ ਕੇ ਚੱਲਦੀ ਆ ਰਹੀ ਹੈ। ਉਸ ਤਖ਼ਤ 'ਤੇ ਮਸਲੇ ਦੇ ਵਿੱਚ ਮੈਂ ਸਮਝਦਾ ਕਿ ਟੀਕਾ ਟਿੱਪਣੀ ਕਰਕੇ, ਪਹਿਲੀ ਗੱਲ ਤਾਂ ਭਗਵੰਤ ਮਾਨ ਵੈਸੇ ਹੀ ਮੈਨੂੰ ਲੱਗਦਾ ਕਿ ਇੱਕ ਘੋਰ ਪਾਪ ਕਰ ਰਿਹਾ, ਕਿਉਂਕਿ ਤੁਸੀਂ ਦੁਨਿਆਵੀ ਜਿਹੜੀ ਪੋਲੀਟੀਕਲ ਲੜਾਈ ਹੈ ਲੜੋ, ਪਰ ਇੱਕ ਜਿਹੜਾ ਇੱਕ ਸਿੱਖ ਅਤੇ ਇੱਕ ਤਖ਼ਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਦੇ ਵਿੱਚ ਮਸਲਾ ਹੈ, ਉਹਦੇ ਵਿੱਚ ਤੁਸੀਂ ਜਾ ਕੇ ਆਪਣੀ ਰਾਇ ਘੋਟ ਲਓ, ਉਹ ਤੋਂ ਵੱਡਾ ਵੱਜਰ ਪਾਪ ਨਹੀਂ ਹੋ ਸਕਦਾ। ਸੋ ਇਸ ਲਈ ਮੈਂ ਬਹੁਤੀ ਜ਼ਿਆਦਾ ਟੀਕਾ ਟਿੱਪਣੀ ਮੈਨੂੰ ਵੀ ਨਹੀਂ ਕਰਨੀ ਚਾਹੀਦੀ, ਪਰ ਤੁਸੀਂ ਸਵਾਲ ਕੀਤਾ ਕਿਉਂਕਿ ਇਹ ਜਿਹੜਾ ਮਸਲਾ, ਹੁਣ ਗਲਤੀਆਂ ਕੀਤੀਆਂ, ਕਿੰਨੀਆਂ ਕੀਤੀਆਂ, ਕਿਵੇਂ ਹੋਈਆਂ, ਉਹ ਹੁਣ ਮੈਂ ਸਮਝਦਾ ਕਿ ਹੁਣ ਉਹ ਸਾਰਾ ਮਸਲਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕੋਲ ਆ, ਚਾਹੇ ਵਿਰੋਧੀਆਂ ਵੱਲੋਂ, ਚਾਹੇ ਉਹ ਕੁਝ ਆਗੂਆਂ ਵੱਲੋਂ, ਜੋ ਵੀ ਮਾਹੌਲ ਮਤਲਬ ਉਹਦਾ ਕਾਰਨ ਬਣਿਆ, ਸ਼੍ਰੀ ਅਕਾਲ ਤਖ਼ਤ ਸਾਹਿਬ ਸ਼੍ਰੀ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਸੱਦਿਆ ਗਿਆ, ਸਦ ਕਿ ਉਹਨਾਂ ਨੇ ਤਾਂ ਸਪਸ਼ਟ ਹੀ ਕਹਿਤਾ ਕਿ ਮੈਂ ਇੱਥੇ ਕੋਈ ਆਪਣੀ ਸਫਾਈ ਨਹੀਂ ਦੇਣਾ ਚਾਹੁੰਦਾ, ਮੈਂ ਕੋਈ ਇੱਥੇ ਕੋਈ ਬਹਿਸ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਤਕਰੀਰ ਨਹੀਂ ਦੇਣੀ ਚਾਹੁੰਦਾ। ਸਾਰੀਆਂ ਗਲਤੀਆਂ ਪਾਰਟੀ ਦੇ ਐਜ ਏ ਪ੍ਰਧਾਨ ਹੁੰਦੇ ਹੋਏ, ਸਰਕਾਰ ਹੁੰਦੇ ਹੋਏ, ਮੈਂ ਆਪਣੀ ਝੋਲੀ ਪਾਉਂਦਾ, ਅਤੇ ਜੋ ਅਕਾਲ ਤਖ਼ਤ ਜਥੇਦਾਰ ਸਾਹਿਬ ਦਾ ਹੁਕਮ ਹੋਊਗਾ ਮੈਂ ਸਿਰ ਮੱਥੇ ਮੰਨੂੰਗਾ। ਇਹ ਤੋਂ ਵੱਡੀ ਮੈਂ ਸਮਝਦਾ ਕਿ ਗੱਲ ਕੋਈ ਹੋਰ ਰਹਿ ਨਹੀਂ ਜਾਂਦੀ ਪਿੱਛੇ ਕਰਨੇ ਨੂੰ। ਹੁਣ 30 ਅਗਸਤ ਦਾ ਦਿਨ ਮੁਕਰਰ ਕੀਤਾ ਗਿਆ, ਕਿਹਾ ਜਾ ਰਿਹਾ ਕਿ ਸਿੰਘ ਸਾਹਿਬਾਨ ਜਿਹੜੇ ਨੇ 30 ਅਗਸਤ ਦੇ ਵਿੱਚ ਬੈਠਕ ਕਰਨਗੇ, ਔਰ ਉਸ ਬੈਠਕ ਦੇ ਵਿੱਚ ਫੈਸਲਾ ਹੋ ਸਕਦਾ ਇਸ ਮਾਫ਼ੀਨਾਮੇ ਦੇ ਉੱਪਰ। ਹਾਂ ਦੇਖੋ, ਇਹ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ, ਖੈਰ ਅਸੀਂ ਤਾਂ ਅੰਦਰ ਮੀਟਿੰਗ ਦੇ ਵਿੱਚ ਸੀਗੇ, ਮੀਟਿੰਗ ਤੋਂ ਜਿਵੇਂ ਬਾਹਰ ਆਏ ਹਾਂ, ਤੁਸੀਂ ਉਹ ਦੱਸਿਆ ਹੁਣ ਕਿ 30 ਅਗਸਤ ਨੂੰ ਇੱਦਾਂ ਸਿੰਘ ਸਾਹਿਬਾਨ ਨੇ ਆਪਣੀ ਇਕੱਤਰਤਾ ਰੱਖੀ, ਉਹ ਉਹਨਾਂ ਦਾ ਵਿਸ਼ਾ, ਉਹਨਾਂ ਦਾ ਅਧਿਕਾਰ ਖੇਤਰ ਹੈ, ਸਿੰਘ ਸਾਹਿਬਾਨ ਦੀ ਇਕੱਤਰਤਾ ਹੁੰਦੀ ਹੈ, ਉਹਦੇ 'ਚੋਂ ਕੀ ਵਿਚਾਰਦੇ ਨੇ, ਕੀ ਵਿਚਾਰ ਕੇ ਕੀ ਮਤਲਬ ਉਹਨਾਂ ਦਾ ਅਗਲੇ ਜਿਹੜੀ ਪ੍ਰਕਿਰਿਆ, ਇਹ ਤਾਂ ਹੁਣ ਬਿਹਤਰ ਉਹੀ ਦੱਸ ਸਕਦੇ ਨੇ। ਆ ਜਿਹੜੀ ਮੀਟਿੰਗ ਦਾ ਤੁਸੀਂ ਜ਼ਿਕਰ ਕੀਤਾ, ਜਿਸ ਦੇ ਵਿੱਚ ਤੁਸੀਂ ਵੀ ਸ਼ਾਮਿਲ ਹੋਏ ਸੀ, ਇਸ ਮੀਟਿੰਗ ਦੇ ਵਿੱਚ ਜਿਹੜੀ ਕਮੇਟੀ ਨਵੀਂ ਬਣੀ ਹੈ ਕੋਰ ਕਮੇਟੀ ਦੀ, ਉਸ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ, ਕਿਹਾ ਜਾ ਰਿਹਾ ਕਿ ਜਿਹੜੇ ਬਚੇ ਹੋਏ ਅਕਾਲੀ ਸੁਖਬੀਰ ਸਿੰਘ ਬਾਦਲ ਦੇ ਕੋਲ ਸੀ, ਉਹਨਾਂ ਨੂੰ ਸਾਰਿਆਂ ਨੂੰ ਕਮੇਟੀ ਦੇ ਵਿੱਚ ਪਾ ਲਿਆ, ਜਿਹੜੇ ਸੀਨੀਅਰ ਲੀਡਰ ਸੀ ਜਿਨ੍ਹਾਂ ਨੇ ਸਿੱਧੇ ਤੌਰ 'ਤੇ ਕੁਰਬਾਨੀਆਂ ਵੀ ਦਿੱਤੀਆਂ ਨੇ, ਕਹਿੰਦੇ ਉਹਨ ਲੀਡਰਾਂ ਨੂੰ ਦਰਕਿਨਾਰ ਕਰਕੇ ਅਕਾਲੀ ਦਲ ਨੂੰ ਬਿਲਕੁਲ ਢਾਟੇਰੀ ਕਰਨਾ ਚਾਹੁੰਦੇ ਨੇ ਸੁਖਬੀਰ ਸਿੰਘ ਬਾਦਲ। ਦੇਖੋ, ਜਿਹੜੇ ਕੋਰ ਕਮੇਟੀ ਦੇ ਵਿੱਚ ਬੈਠੇ ਸੀ ਉਹ ਕੋਈ ਬਿਨਾਂ ਕੁਰਬਾਨੀ ਵਾਲੇ ਬੈਠੇ ਸੀ, ਭੁੰਦੜ ਸਾਹਿਬ ਬੈਠੇ ਸੀ, ਧਾਮੀ ਸਾਹਿਬ ਬੈਠੇ ਸੀ, ਡਾਕਟਰ ਦਲਜੀਤ ਸਿੰਘ ਚੀਮਾ ਜੀ ਬੈਠੇ ਸੀ, ਅੱਗੇ ਲੋਧੀ ਨੰਗਲ ਨਾਲ ਨੰਗਲ ਸਾਹਿਬ ਮਤਲਬ ਬੈਠੇ ਸੀ, ਵਿਰਸਾ ਸਿੰਘ ਬਲਟੋਹਾ ਬੈਠੇ ਸੀ, ਡਾਕਟਰ ਸੁੱਖੀ ਜੀ ਜੋ MLA ਨੇ ਉਹ ਬੈਠੇ ਸੀ।
ਕਿੰਨੇ ਆਗੂ ਨੇ ਜਿਹੜੇ ਇਹ ਸਾਰੇ ਸਰਨਾ ਸਾਹਿਬ ਹੋ ਗਏ, ਜੀ ਕੇ ਸਾਹਿਬ ਹੋ ਗਏ, ਸਾਰੂ ਆਗੂ ਸਾਹਿਬਾਨ ਬੈਠੇ ਤੇ, ਉਹ ਇਹਨਾਂ ਦੀਆਂ ਕੁਰਬਾਨੀਆਂ ਨਹੀਂ ਹੈਗੀਆਂ ਪਾਰਟੀ ਪ੍ਰਤੀ? ਨਹੀਂ, ਗੱਲ ਇਹ ਆ ਕਿ ਜਿਹੜੇ ਇਹ ਬਾਗੀ ਤੁਸੀਂ ਗੱਲ ਕਹਿੰਦੇ ਹੋ, ਪਹਿਲੀ ਗੱਲ ਤਾਂ ਹੁਣ ਬਾਗੀ ਅਕਾਲੀ ਕਹਿਣਾ ਛੱਡ ਦਿਓ, ਕਿਉਂਕਿ ਉਹ ਅਕਾਲੀ ਦਲ ਦਾ ਹਿੱਸਾ ਨਹੀਂ, ਬਾਕੀ ਉਹ ਆਪਣੇ ਆਪ ਨੂੰ ਅਕਾਲੀ ਦੱਸਦੇ ਨੇ, ਕਹਿੰਦੇ ਸਾਨੂੰ ਅਹੁਦੇ ਨਹੀਂ ਚਾਹੀਦੇ, ਕਹਿੰਦੇ ਸਾਨੂੰ ਭਾਵੇਂ ਤੁਸੀਂ ਪ੍ਰਧਾਨਗੀ ਦਾ ਅਹੁਦਾ ਵੀ ਦਿਓਗੇ ਅਤੇ ਜੇਕਰ ਕੌਮ ਕਹੇਗੀ ਅਸੀਂ ਉਹ ਅਹੁਦੇ ਵੀ, ਕਹਿੰਦੇ ਉਹਨਾਂ ਨੂੰ ਵੀ ਕੌਮ 'ਤੇ ਨਿਛਾਵਰ ਕਰ ਦਿਆਂਗੇ, ਸਾਨੂੰ ਉਹ ਅਹੁਦੇ ਨਹੀਂ ਚਾਹੀਦੇ, ਕਹਿੰਦੇ ਸਾਨੂੰ ਸੁਧਾਰ ਚਾਹੀਦਾ, ਸੁਧਾਰ ਲਹਿਰ ਹੈ ਕਹਿੰਦੇ, ਜਿੱਦਣ ਸੁਧਾਰ ਲਹਿਰ ਬਣਾਈ ਸੀ ਨਾ, ਜਿਹਨੂੰ ਸੁਧਾਰ ਲਹਿਰ ਦੇ ਇਹਨਾਂ ਨੇ ਕਨਵੀਨਰ ਚੁਣੇ ਸੀ ਆਪਣੇ ਬਡਾਲਾ ਸਾਹਿਬ, ਚੰਦੂ ਮਹਾਰਾ ਸਾਹਿਬ ਉਦੋਂ ਦੁੱਸ ਕੇ ਨੱਠ ਗਏ ਸੀ, ਬਾਅਦ 'ਚ ਮਨਾ ਕੇ ਲਿਆਏ ਨੇ ਕਿ ਆਪਾਂ ਕਿਤੇ ਭਾਂਡੇ ਪਹਿਲੇ ਤਾਂ ਨਹੀਂ ਖਿੰਡ ਗਏ ਸੀ ਜਿਹੜੇ ਕਹਿੰਦੇ ਨੇ ਸਾਨੂੰ ਪ੍ਰਧਾਨਗੀਆਂ ਦੀ ਲੋੜ ਨਹੀਂ ਸੀ। ਸੋ ਉਹ ਸਾਰੇ ਮੀਡੀਆ ਨੇ, ਸਾਰੇ ਸੋਸ਼ਲ ਮੀਡੀਆ 'ਤੇ ਆਪਾਂ ਦੇਖਿਆ ਜੋ ਕੁਝ ਹੋਇਆ। ਦੂਜਾ ਨੰਬਰ, ਇਹ ਜਿੰਨੇ ਨੌਂ ਗਏ ਸੀ, ਨੌਂ ਦੇ ਨਾਲ ਕੋਈ ਦਸਵਾਂ ਬੰਦਾ ਜੁੜਿਆ ਅੱਗੇ? ਨਵਾਂ ਕੋਈ ਨਹੀਂ ਜੁੜਿਆ। ਜਿਹੜੇ ਨੌਂ ਗਏ, ਦੁੱਖ ਇਸ ਗੱਲ ਦਾ ਕਿ ਸਰਕਾਰਾਂ ਹੰਢਾਈਆਂ, ਵਜ਼ੀਰੀਆਂ ਲਈਆਂ, ਐਮ ਪੀ ਬਣੇ, ਐੱਮ ਐੱਲ ਏ ਬਣੇ, ਮੰਤਰੀ ਬਣੇ, ਉਦੋਂ ਸਾਰਾ ਕੁਝ ਠੀਕ ਸੀ, ਜਦੋਂ ਅੱਜ ਪਾਰਟੀ 'ਤੇ ਮਾੜਾ ਟਾਈਮ ਆਇਆ ਕਹਿੰਦੇ ਸਾਰਾ ਕੁਝ ਹੀ ਪ੍ਰਧਾਨ ਨੇ ਗਲਤ ਕੀਤਾ, ਅਸੀਂ ਤਾਂ ਕਿਤੇ ਕੱਖ ਨਹੀਂ। ਪਰ ਮੈਂ ਸਮਝਦਾ ਚੰਗਾ ਹੋਇਆ, ਕਹਿੰਦੇ ਭਾਂਡਾ ਫੁੱਟਿਆ ਜਿੰਦ ਅਜਾਬੋਂ ਛੁੱਟੀ, ਇਹ ਕੋਈ ਕਹਾਵਤ ਆ, ਸ਼ਾਇਦ ਮੈਂ ਥੋੜ੍ਹੀ ਗਲਤ ਬੋਲ ਗਿਆ, ਕਹਾਵਤ ਥੋੜ੍ਹੀ ਹੋਰ ਤਰੀਕੇ ਨਾਲ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਆਗੂ ਸਾਹਿਬਾਨ ਜਿਹੜੇ ਗਏ ਨੇ, ਇਹਨਾਂ ਦੇ ਹਲਕਿਆਂ ਦਾ ਜਿਹੜਾ ਅਕਾਲੀ ਦਲ ਦਾ ਵਰਕਰ ਹੈ ਉਹ ਸਾਰਾ ਅਕਾਲੀ ਦਲ ਦੇ ਨਾਲ ਖੜ੍ਹਾ। ਹੁਣ ਮੈਨੂੰ ਲੱਗਦਾ ਇਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ, ਬੜਾ ਕਮਜ਼ੋਰ ਮਹਿਸੂਸ ਕਰ ਰਹੇ ਨੇ, ਹੁਣ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਨੇ। ਉਹ ਇੱਕ ਸਾਡੇ ਆਗੂ ਸਾਹਿਬਾਨ ਨੇ ਅੱਜ ਗੱਲ ਸੁਣਾਈ, ਕਹਿੰਦੇ ਇੱਕ ਫਿਲਮ ਆਈ ਸੀ ਪੁਰਾਣੀ, ਮਤਲਬ ਉਹਦੇ 'ਚ ਉਹ ਸਾਈਕਲ ਲਈ ਜਾਂਦੇ ਹੁੰਦੇ ਨੇ, ਕਹਿੰਦੇ ਉਹਨਾਂ ਕੋਲ ਇੱਕ ਸੀਗਾ ਟੋਚਨ, ਉਹ ਜਾਂਦੇ ਜਾਂਦੇ ਕਦੇ ਤਾਂ ਕੋਈ ਗੱਡੀ ਨਾਲ ਲੰਘਦੀ ਸੀ, ਟਰੈਕਟਰ ਲੰਘਦਾ ਸੀ ਉਹਦੇ ਮਗਰ ਪਾ ਲੈਂਦੇ ਸੀ, ਟਰੈਕਟਰ ਮੁੜ ਗਿਆ ਟੋਚਨ ਚੱਕ ਲਿਆ ਫਿਰ ਗੱਡੀ ਜਾਂਦੀ, ਗੱਡੀ ਦੇ ਮਗਰ ਪਾ ਲੈਂਦੇ ਸੀ, ਮਤਲਬ ਟੋਚਨ ਦੇ ਮਗਰ ਸਾਈਕਲ ਜਿੰਨਾ ਕੁ ਨੱਠਦਾ ਸੀ ਉਹਨਾਂ ਕੁ ਨਠਾਈ ਜਾਂਦੇ ਸੀ। ਇਹਨਾਂ ਨੇ ਹੁਣ ਉਹ ਟੋਚਨ ਵਾਲਾ ਕੰਮ ਕਰਨਾ ਹੈ, ਜਿੰਨੀ ਕੁ ਇਹਨਾਂ ਨੂੰ ਆਕਸੀਜਨ ਚਾਹੀਦੀ ਹੈ ਭਗਵੰਤ ਮਾਨ ਉਹਨਾਂ ਕੁ ਭਗਵੰਤ ਮਾਨ ਦਾ ਸਾਰਾ ਲੈ ਲੈਂਦੇ ਨੇ, ਜਿੰਨੀ ਕੁ ਆਕਸੀਜਨ ਚਾਹੀਦੀ ਹੈ ਦਿੱਲੀ ਵਾਲਿਆਂ ਤੋਂ ਮੋਦੀ ਸਾਹਿਬ ਤੋਂ ਉਨੀ ਕੁ ਉੱਧਰੋਂ ਲੈ ਲੈਂਦੇ ਨੇ, ਜਿੰਨੀ ਕੁ ਹੋਰ ਕੋਈ ਅਕਾਲੀ ਦਲ ਦੇ ਵਿਰੋਧੀ ਜਿਹੜਾ ਇਹਨਾਂ ਦੀ ਉਨੀ ਕੁ ਆਕਸੀਜਨ ਦੇ ਸਕਦਾ। ਸੋ ਕਹਿਣ ਦਾ ਮਤਲਬ ਇਹ ਹੁਣ ਟੋਚਨ ਪਾਰਟੀ ਆ, ਟੋਚਨ ਲਿਆ ਵਾ ਇਹਨਾਂ ਨੇ ਸਾਈਕਲ 'ਤੇ, ਆਪ ਤਾਂ ਸਾਈਕਲ ਨੱਠਣਾ ਨਹੀਂ, ਉਹ ਟੋਚਨ ਆ ਕਦੇ ਕਿਤੇ ਫਸਾ ਕੇ ਸਹਾਰਾ ਲੈਣਗੇ, ਕਦੇ ਕਿਤੇ ਫਸਾ ਕੇ ਸਹਾਰਾ ਲੈਣਗੇ। ਸੋ ਹਾਲਾਤ ਇਹ ਨੇ, ਮੈਨੂੰ ਲੱਗਦਾ ਆਪਾਂ ਨੂੰ ਜ਼ਿਆਦਾ ਹੁਣ ਇਹਨਾਂ ਬਾਰੇ ਗੱਲ ਵੀ ਨਹੀਂ ਕਰਨੀ ਚਾਹੀਦੀ, ਉਹਨਾਂ ਦੇ ਰਸਤੇ ਅਲੱਗ ਨੇ, ਉਹ ਆਪਣੀ ਬੀਨ ਵਜਾਈ ਜਾਣ, ਜਿਹੜੇ ਸੱਪ ਕੱਢਣੇ ਉਹਨਾਂ ਨੇ ਕੱਢੀ ਜਾਣ, ਕੌਣ ਰੋਕਦਾ? ਆਜ਼ਾਦ ਮੁਲਕ ਆ, ਸਾਰਿਆਂ ਕੋਲ ਆਪਣੇ ਹੱਕ ਨੇ, ਜੋ ਮਰਜ਼ੀ ਕਰ ਸਕਦੇ ਹੋ। ਲਗਾਤਾਰ ਸੈਮੀਨਾਰ ਕਰ ਰਹੇ ਨੇ, ਲਗਾਤਾਰ ਬੈਠਕਾਂ ਕਰ ਰਹੇ ਨੇ ਔਰ ਸਵਾਲ ਖੜ੍ਹੇ ਕਰ ਰਹੇ ਨੇ ਪ੍ਰਧਾਨ ਦੀ ਕਾਰਜ ਸ਼ੈਲੀ ਨੂੰ ਲੈ ਕੇ। ਉਹਨਾਂ ਦੀ ਚਿੱਠੀ ਦੇ ਸਦਕਾ ਹੀ ਅੱਜ ਜਿਹੜੇ ਸਿੰਘ ਸਾਹਿਬਾਨ ਨੇ ਉਹ ਸੁਖਬੀਰ ਸਿੰਘ ਬਾਦਲ ਤੋਂ ਸਵਾਲ ਕਰਦੇ ਨਜ਼ਰ ਆਏ ਨੇ, ਪੁੱਛਦੇ ਨਜ਼ਰ ਆਏ ਨੇ, ਉਸ ਤੋਂ ਬਾਅਦ ਹੀ ਮਾਫ਼ੀਨਾਮਾ ਆਇਆ। ਠੀਕ ਹੈ, ਉਹਨਾਂ ਦਾ ਧੰਨਵਾਦ, ਉਹਨਾਂ ਨੇ ਜਾ ਕੇ ਸ਼ਿਕਾਇਤ ਕੀਤੀ, ਅਕਾਲਤਾ ਸਾਹਿਬ ਨੇ ਸੱਦੇ ਸੀ ਜਾ ਰਹੇ ਹਾਂ, ਅਸੀਂ ਕਿਹੜੇ ਮੁਨਕਰ ਤਾਂ ਨਹੀਂ ਹੋਏ ਜੀ, ਉਹਨਾਂ ਨੇ ਅਕਾਲਤਾ ਸਾਹਿਬ ਜਾ ਕੇ ਕੁਛ ਸ਼ਿਕਾਇਤ ਕੀਤੀ ਪ੍ਰਧਾਨ ਸਾਹਿਬ ਦੀ, ਪ੍ਰਧਾਨ ਸਾਹਿਬ ਤੋਂ ਉਸ ਤੋਂ ਮੁਨਕਰ ਤਾਂ ਨਹੀਂ ਹੋਏ ਜੀ, ਉਹਨਾਂ ਦਾ ਸਪਸ਼ਟ ਹੀ ਕਹਿਤੇ ਆ ਕਿ ਜੋ ਵੀ ਮੇਰੇ 'ਤੇ ਇਲਜ਼ਾਮ ਲੱਗ ਰਹੇ ਨੇ ਆ ਮੈਂ ਪੱਲਾ ਅੱਡ ਕੇ ਝੋਲੀ ਪਾਉਂਦਾ। ਹੁਣ ਇਹਦੇ ਪਿੱਛੇ ਕੀ ਰਹਿ ਜਾਂਦਾ ਹੋਰ? ਜੇ ਤਾਂ ਪ੍ਰਧਾਨ ਸਾਹਿਬ ਕੋਈ ਤਕਰੀਰ ਕਰਨ, ਕੋਈ ਸਵਾਲ ਦੇਣ, ਉਹ ਤਾਂ ਕਹਿੰਦੇ ਆ ਸਾਰੇ ਜਿਹੜੇ ਤੁਹਾਡੇ ਭਾਈ ਜਿਹੜੀਆਂ ਤੁਸੀਂ ਗੱਲਾਂ ਨੇ ਮੇਰੀ ਝੋਲੀ ਪਾਉਂਦਾ ਅਤੇ ਮੈਂ ਗੁਰੂ ਪੰਥ, ਗੁਰੂ ਪਾਤਸ਼ਾਹ ਅਤੇ ਸਿੱਖ ਸੰਗਤ ਤੋਂ ਮਾਫ਼ੀ ਮੰਗਦਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੋ ਵੀ ਹੁਕਮ ਸੁਣਾਉਣਗੇ ਉਹ ਖਿੜੇ ਮੱਥੇ ਪ੍ਰਵਾਨ ਕਰਾਂਗੇ। ਹੁਣ ਉਹਦੇ ਪਰ ਵੀ ਆਪਾਂ ਟੀਕਾ ਟਿੱਪਣੀ ਕਰੀ ਚੱਲੀਏ, ਉਹਦੇ ਪਰ ਵੀ ਸਵਾਲ ਕਰੀ ਜਾਈਏ, ਫਿਰ ਆਪਾਂ ਇਹਦਾ ਮਤਲਬ ਫਿਰ ਆਪਾਂ ਮਤਲਬ ਅਕਾਲ ਤਖਤ ਸਾਹਿਬ ਨੂੰ ਇਹਦਾ ਮਤਲਬ ਮੰਨਦੇ ਨਹੀਂ, ਫਿਰ ਆਪਾਂ ਰਾਜਸੀ ਹਿੱਤ ਰਾਹੀਂ
ਇੱਕ ਗੋਲ ਕਰ ਰਹੇ ਹਾਂ, ਬਿਆਨ ਦੇ ਰਹੇ ਹਾਂ, ਉਹ ਮਰਿਆਦਾ 'ਤੇ ਨਹੀਂ ਜਾ ਰਹੇ। ਸ਼੍ਰੀ ਅਕਾਲ ਤਖ਼ਤ, ਇੱਕ ਮਿੰਟ, ਜਗੀਰ ਕੌਰ ਜਿਸ ਤਰ੍ਹਾਂ ਦੀ ਸ਼ਖਸੀਅਤ ਰੱਖਦੇ ਨੇ, ਕਿਆ ਉਹਨਾਂ ਦੇ ਵੀ ਕੋਈ ਰਾਸੀ ਹੱਕ ਹੋ ਸਕਦੇ ਨੇ? ਕਿਉਂਕਿ ਉਹ ਤਾਂ ਕਹਿੰਦੇ ਸਾਰੇ ਸਾਡੇ ਪਰਿਵਾਰਿਕ ਰਿਸ਼ਤੇ ਸੀ, ਸਾਰਿਆਂ ਦੀ ਨੇ, ਸਾਰਿਆਂ ਦੇ ਨੇ, ਬੀਬੀ ਵੀ ਸਾਰਿਆਂ ਦੀ ਨੇ। ਸ਼੍ਰੀ ਅਕਾਲ ਤਖ਼ਤ ਸਾਹਿਬ ਦਾ 2004 ਦੇ ਵਿੱਚ ਇੱਕ ਹੁਕਮਨਾਮਾ ਆਇਆ ਸੀ ਕਿ ਸਪੋਕਸਮੈਨ ਅਖਬਾਰ ਦਾ ਜਿਹੜਾ ਮਾਲਕ ਬਾਨੀ ਸੀ, ਮਾਲਕ ਸੀ ਜੋਗਿੰਦਰ ਸਿੰਘ ਨਾਮ ਸੀ ਉਹਦਾ, ਵੀ ਉਹਦੇ ਨਾਲ ਕਿਸੇ ਵੀ ਸਿੱਖ ਨੇ ਕੋਈ ਵਾਹ ਵਾਸਤਾ ਨਹੀਂ ਰੱਖਣਾ। ਅਤੇ ਕੱਲ੍ਹ ਉਹਦੀ ਡੈਥ ਹੋ ਗਈ। ਪਰਮਿੰਦਰ ਢਿੰਡਸੇ ਨੇ ਤਾਂ ਸਾਹਮਣੇ ਖੜ੍ਹੇ ਸੀ, ਹੱਥ ਬੰਨੀ ਉੱਥੇ ਸੰਸਕਾਰ 'ਤੇ। ਇਹੀ ਕਹਿ ਰਹੇ ਨੇ ਕਿ ਅਕਾਲ ਤਖ਼ਤ ਸਾਹਿਬ ਐਂ ਕਰੇ, ਅਕਾਲ ਤਖ਼ਤ ਸਾਹਿਬ ਉਹ ਕਰਨ। ਅਕਾਲ ਤਖ਼ਤ ਸਾਹਿਬ ਨੂੰ ਮੱਤਾਂ ਦੇ ਰਹੇ ਹਾਂ ਆਪਾਂ ਐਡੇ ਵੱਡੇ ਹੋ ਗਏ, ਠੀਕ ਆ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਪਾਂ ਕੋਈ ਸੁਝਾਅ ਜਾਂ ਮੱਤ ਦਈਏ? ਇਹ ਗੁਰੂ ਦੀ, ਗੁਰੂ ਨੇ ਕਹਿੰਦੇ ਮੱਤ ਮਾਰਤੀ, ਜਦੋਂ ਕਹਿੰਦੇ ਨੇ ਗੁਰੂ ਕੋਈ ਕਰਦਾ ਨਾ ਫਿਰ ਥੱਪੜ ਨਹੀਂ ਮਾਰਦਾ, ਮੱਤ ਮਾਰਦਾ। ਉਹ ਹੁਣ ਇਹਨਾਂ ਦਾ ਕੰਮ ਇਹ ਹੋਇਆ ਵਾ ਕਿ ਹੁਣ ਇਹਦੀ ਮੱਤ ਮਾਰੀ ਗਈ, ਜਿਹੜੀ ਇਹ ਗੁਰੂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਜਾਂ ਉਹਨਾਂ ਦੀ ਕਾਰਜਸ਼ੈਲੀ ਆ ਉਹਦੇ 'ਤੇ ਵੀ ਉਂਗਲੀ ਟਿੱਕਾ ਟਿੱਪਣੀ ਕਰ ਰਹੇ ਨੇ ਅਤੇ ਸਲਾਹ ਦੇਣ ਤੱਕ ਜਾ ਰਹੇ ਨੇ। ਸੋ ਇਹ ਮੈਨੂੰ ਲੱਗਦਾ ਵੀ ਜਿਹਨੇ ਵੀ ਅਕਾਲ ਤਖ਼ਤ ਸਾਹਿਬ ਨਾਲ ਪੰਗਾ ਲਿਆ ਜਾਂ ਉੱਥੇ ਟਿੱਕਾ ਟਿੱਪਣੀ ਕੀਤੀ ਆ, ਫਿਰ ਉਹਦੀ ਸਜ਼ਾ ਭੁਗਤਣੀ ਪੈਂਦੀ ਆ। ਹੁਣ ਤੁਸੀਂ ਜਿਸ ਮੀਟਿੰਗ ਦੀ ਵੀ ਪਹਿਲਾਂ ਚਰਚਾ ਕਰ ਰਹੇ ਸੀ, ਇਜਲਾਸ ਬੁਲਾਉਣ ਦੀ ਗੱਲ ਹੋਈ ਹੈ ਕਿ ਨਵੰਬਰ ਦੇ ਵਿੱਚ ਜਰਨਲ ਇਜਲਾਸ ਬੁਲਾਓਗੇ, ਦੂਜੇ ਪਾਸੇ ਜਿਹੜੇ ਬਾਗੀ ਨੇ ਉਹ ਵੀ ਇਜਲਾਸ ਬੁਲਾਉਣ ਦੀ ਗੱਲ ਕਰ ਰਹੇ ਨੇ, ਕਿਆ ਸ਼ਕਤੀ ਪ੍ਰਦਰਸ਼ਨ ਹੋਊਗਾ ਇਸ ਇਜਲਾਸ ਰਾਹੀਂ ਸ਼੍ਰੋਮਣੀ ਅਕਾਲੀ ਦਲ? ਤੁਸੀਂ ਉਹਨਾਂ ਨਾਲ ਤਾਂ ਜੋੜੋ ਹੀ ਨਾ, ਤੁਸੀਂ ਤਾਂ ਉਹਨਾਂ ਨਾਲ ਜੋੜ ਕੇ ਸਾਨੂੰ ਛੋਟੇ ਕਰੀ ਜਾਂਦੇ ਹੋ, ਮਤਲਬ ਸਾਨੂੰ ਤੁਸੀਂ ਸਵਾਲ ਪੁੱਛਣ ਲਈ ਹੱਟਦੇ, ਮੈਨੂੰ ਹੁੰਦਾ ਕਿ ਮੈਂ ਟਾਲਾ ਵੱਟਾਂ। ਲੇਕਿਨ ਇਜਲਾਸ ਦੀ ਗੱਲ ਉਹਨਾਂ ਨੇ ਕੀਤੀ ਸੀ, ਅੱਜ ਤੁਸੀਂ ਬੁਲਾ ਲਿਆ। ਮੇਰੇ ਵੀਰ, ਗੱਲ ਇਹ ਹੈ ਵੀ ਉਹਨਾਂ ਦੇ ਇਜਲਾਸ ਦਾ, ਸਾਡੇ ਇਜਲਾਸ ਦਾ ਕੋਈ ਮੇਲ ਥੋੜ੍ਹਾ, ਕੋਈ ਉਹਨਾਂ ਕੰਪੀਟੀਸ਼ਨ ਥੋੜ੍ਹਾ। ਤੁਸੀਂ ਗੱਲ ਸੁਣੀ ਨਹੀਂ ਪੂਰੀ, ਚੀਮਾ ਸਾਹਿਬ ਅੰਦਰ ਪੀਸੀ ਕਰ ਰਹੇ ਸੀ ਹੁਣ। ਉਹਨਾਂ ਦਾ ਕਹਿਣ ਦਾ ਮਕਸਦ ਸੀ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਡੈਲੀਗੇਟ, ਜਿਹੜੇ ਡੈਲੀਗੇਟ ਨੇ 500 ਡੈਲੀਗੇਟ ਆ ਲਗਭਗ, ਥੋੜ੍ਹੀ ਬਹੁਤੀ ਸ਼ਾਇਦ ਫਿਕਰ ਘੱਟ ਵੱਧ ਹੋ ਸਕਦੀ ਹੈ, 500 ਦੇ ਕਰੀਬ ਡੈਲੀਗੇਟ ਆ। ਉਹ ਕਹਿ ਰਹੇ ਨੇ ਕਿ 500 ਡੈਲੀਗੇਟ ਦਾ 3 ਦਿਨ ਦਾ ਇੱਕ ਕੈਂਪ ਰੱਖਾਂਗੇ, ਇਜਲਾਸ ਸੱਦਾਂਗੇ, ਜਿਹਦੇ 'ਚ ਧਾਰਮਿਕ, ਰਾਜਨੀਤਿਕ, ਪੰਜਾਬ ਦੇ ਹਿੱਤਾਂ ਲਈ, ਪਾਰਟੀ ਦੇ ਹਿੱਤਾਂ ਲਈ ਸਾਰੇ ਕਈ ਮੁੱਦੇ ਉਹਨਾਂ ਨੇ ਕਿਹਾ ਵੀ ਕਿਹੜੇ ਕਿਹੜੇ ਮਸਲੇ ਨੇ, ਸਾਰੇ ਮਸਲੇ 3 ਦਿਨ 2-3 ਦਿਨ ਲਈ ਵਿਚਾਰੇ ਜਾਣਗੇ, ਸੁਝਾਅ ਲਏ ਜਾਣਗੇ, ਪਾਰਟੀ ਆਪਣਾ ਉਹਨਾਂ ਨੂੰ ਇੱਕ ਵਿਜ਼ਨ ਦੱਸੇਗੀ, ਉਹ ਆਪਣੇ ਦੱਸਣਗੇ, ਉਹ ਇੱਕ ਇਜਲਾਸ ਚੱਲਣਾ। ਉਹਨਾਂ ਦੇ ਨਾਲ ਬਾਗੀਆਂ ਦੇ ਨਾਲ ਜਾਂ ਕਿਸੇ ਹੋਰ ਨਾਲ ਤਾਂ ਕੰਪੀਟੀਸ਼ਨ ਥੋੜ੍ਹਾ ਇਸ ਚੀਜ਼ ਦਾ। ਇਜਲਾਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਨਹੀਂ ਗੱਲ ਹੋਏਗੀ ਕਿ ਜਿਹੜੇ ਬਾਗੀਆਂ ਨੇ ਸਵਾਲ ਕੀਤੇ ਨੇ ਪ੍ਰਧਾਨਗੀ ਨੂੰ ਲੈ ਕੇ ਕਿ ਕਿਆ ਇਹ ਡੈਲੀਗੇਟਸ ਜਿਹੜੇ ਨੇ ਪ੍ਰਧਾਨ ਨਾਲ ਖੜੇ ਨੇ ਜਾਂ ਫਿਰ? ਤੁਹਾਡਾ ਕੰਮ ਹੈ ਕਿ ਗੱਲ ਦੀ ਤਹਿ ਤੱਕ ਜਾਣਾ, ਬਾਲ ਦੀ ਖੱਲ ਦੇੜਨਾ, ਪਰ ਉਹਦੇ 'ਚ ਇਹ ਮੈਨੂੰ ਲੱਗਦਾ ਇੰਨੀ ਗੱਲ ਨਹੀਂ ਹੈ ਜਿੰਨੀ ਤੁਸੀਂ ਡੰਘਾਈ ਸੋਚ ਕੇ। ਉਹ ਤਾਂ ਇੱਕ ਪਾਰਟੀ ਦਾ ਇੱਕ ਜਿਵੇਂ ਉਹ ਹੋ ਰਿਹਾ, ਮਤਲਬ ਇਜਲਾਸ ਹੋ ਰਿਹਾ, ਉਹ ਤੋਂ ਬਾਅਦ ਅਸੀਂ ਵੀ ਸ਼ਕਤੀ ਪ੍ਰਦਰਸ਼ਨ ਨਹੀਂ, ਨਹੀਂ ਉਹ ਤੋਂ ਬਾਅਦ ਅਸੀਂ ਵੀ ਗੱਲ ਕੀਤੀ, ਜਿਵੇਂ ਮੈਂ ਆਪ ਗੱਲ ਕੀਤੀ ਹੈ ਕਿ ਪ੍ਰਧਾਨ ਜੀ ਇਹ ਇਜਲਾਸ ਤੋਂ ਬਾਅਦ ਵੀ ਚੰਗਾ ਇਹ ਚੰਗੀ ਪਹਿਲ ਹੈ ਕਿ ਇੱਕ ਵੱਡਾ ਇਜਲਾਸ ਹੋਏਗਾ ਜਿਹਦੇ 'ਚ ਸਾਰੇ ਪੰਜਾਬ ਦੇ ਡੈਲੀਗੇਟ ਇਕੱਠੇ ਹੋਣਗੇ। ਉਹ ਤੋਂ ਬਾਅਦ ਜਦੋਂ ਇਜਲਾਸ ਖਤਮ ਹੁੰਦਾ, ਅਸੀਂ ਇੱਕ ਯੂਥ ਦਾ ਲਹਿਦਾ ਅਲੱਗ ਦੇ ਤੌਰ 'ਤੇ ਇੱਕ ਇਜਲਾਸ ਰੱਖਾਂਗੇ 1-2 ਦਿਨ ਦਾ, ਮਤਲਬ ਤਾਂ ਕਿ ਜਿਹਦੇ ਵਿੱਚ ਯੂਥ ਦੇ ਸਾਡੇ ਘੱਟੋ ਘੱਟ ਜਿਹੜੇ ਮੇਨ ਅਹੁਦੇਦਾਰ ਨੇ 200-300 ਅਹੁਦੇਦਾਰ, ਉਹਨਾਂ ਦਾ ਵੀ 2-3 ਦਿਨ ਦਾ ਇੱਕ ਟ੍ਰੇਨਿੰਗ ਕੈਂਪ ਲਾ ਲਓ, ਇਜਲਾਸ ਲਾ ਲਓ ਕਿ ਜਿਹਨਾਂ ਨੂੰ ਧਾਰਮਿਕ ਤੌਰ 'ਤੇ, ਪੰਜਾਬ ਦੇ ਮੁੱਦਿਆਂ 'ਤੇ, ਪਾਰਟੀ ਦੇ ਤੌਰ 'ਤੇ ਸਾਰੀ ਜਾਣਕਾਰੀ ਨਵੀਂ ਪੀੜ੍ਹੀ ਨੌਜਵਾਨ ਦਿੱਤੀ ਜਾਵੇ, ਆਪਣੀ ਮਤਲਬ ਲੜਾਈ ਲੜਨ ਲਈ ਤਿਆਰ ਕੀਤਾ ਜਾਵੇ। ਯਾਨੀ ਨਵੀਂ ਪਹਿਲ ਦੀ ਸ਼ੁਰੂਆਤ ਹੋ ਰਹੀ ਹੈ, ਨਵੀਂ ਪਹਿਲ ਦੇ ਵਿੱਚ ਆ ਵੀ ਪਹਿਲ ਕਰ ਲਓ, ਜਿਹੜੇ ਰੁੱਸੇ ਹੋਏ ਨੇ ਇਹਨਾਂ ਨੂੰ ਵੀ ਮਨਾ ਲਓ। ਰੁੱਸਿਆ ਕੌਣ ਹੋਇਆ? ਜਿਹੜੇ ਬਾਗੀ ਆਪਣੇ ਆਪ ਨੂੰ ਕਹਿੰਦੇ ਨੇ ਥੋੜ੍ਹਾ ਹੋਏ ਨੇ, ਇਹ ਤਾਂ ਮਤਲਬ ਸ਼ਰਾਰਤੀ ਨੇ, ਰੁੱਸੇ ਹੁੰਦੇ ਤਾਂ ਮਨਾ ਲੈਂਦੇ, ਰੁੱਸਿਆਂ ਹੋਇਆ ਨੂੰ ਮਨਾਉਣਾ ਚਾਹੀਦਾ। ਕਿਸੇ ਦਾ ਦਿਲ ਨਹੀਂ ਕਰਦਾ, ਪਾਰਟੀ ਪ੍ਰਧਾਨ ਦਾ ਜਾਂ ਜਿਹੜੀ ਡਿਸਿਪਲਿਨ ਕਮੇਟੀ ਆ, ਕਿ ਦਿਲ ਨਹੀਂ ਕਰਦਾ ਉਹਨਾਂ ਦਾ ਕੋਈ, ਮਤਲਬ ਹਰੇਕ ਪਾਰਟੀ ਚਾਹੁੰਦੀ ਹੈ ਕਿ ਸਾਡੇ 'ਚ ਬੰਦੇ ਵਧਣ, ਇਹ ਕੋਈ ਪਾਰਟੀ ਚਾਹੁੰਦੀ ਹੈ ਕਿ ਅਸੀਂ ਆਪਣੇ ਬੰਦਿਆਂ ਨੂੰ ਬਾਹਰ ਕੱਢ ਦਈਏ, ਮਜਬੂਰੀ ਬਣਦੀ ਆ। ਮੈਂ ਜਿਵੇਂ ਤੁਹਾਨੂੰ ਕਿਹਾ ਵੀ ਰੁੱਸੇ ਨਹੀਂ ਹੋਏ, ਇਹ ਸ਼ਰਾਰਤੀ ਨੇ, ਜਿਵੇਂ ਸ਼ਰਾਰਤੀ ਬੱਚੇ, ਇਸ ਤਰ੍ਹਾਂ ਦਾ ਸ਼ਰਾਰਤੀ ਮਤਲਬ
ਹੁਣ ਉਹਨਾਂ ਨੂੰ ਲੱਗਦਾ ਕਿ ਹਲੇ 2-3 ਸਾਲ ਸੱਤਾ ਹੈ ਨਹੀਂ, ਵੀ ਮਤਲਬ ਹੁਣ ਕਿਸੇ ਤੋਂ ਜਿਹੜੀ ਤੁਹਾਨੂੰ ਟੋਚਣ ਵਾਲੀ ਗੱਲ ਸੁਣਾਈ ਤਾਂ ਹੈ ਵੀ ਟੋਚਣ ਹੈ ਹੱਥ ਦੇ ਵਿੱਚ, ਵੀ ਹੁਣ ਕਦੇ ਕੁੰਡੀ ਪੰਜਾਬ ਸਰਕਾਰ ਦੇ ਮਗਰ ਪਾ ਲੈਂਦੇ ਨੇ, ਕਦੇ ਕੇਂਦਰ ਮਗਰ ਪਾ ਲੈਂਦੇ ਨੇ, ਉਹਨਾਂ ਕੁ ਜਿੰਨਾ ਕੁ ਨਠਾਈ ਜਾਣਗੇ ਜਦੋਂ ਉਹਨਾਂ ਨੇ ਪਾਸਾ ਵੱਟ ਲੈਣਾ ਕੁੰਡੀ ਫਿਰ ਹੱਥ 'ਚ ਆ ਜਾਣੀ ਹੈ। ਤਾਂ ਉਹ ਫਿਲਮ ਦਾ ਮੈਂ ਨਾਂ ਭੁੱਲ ਗਿਆ, ਕਿਸੇ ਆਗੂ ਨੇ ਬੜੀ ਵਧੀਆ ਗੱਲ ਸੁਣਾਈ ਤੀ। ਸੋ ਮੁੜ ਕੇ ਇਹਨਾਂ ਕੋਲ ਸਾਈਕਲ ਆਪਣਾ ਅਤੇ ਟੋਚ ਨਹੀਂ ਰਹਿ ਜਾਣਾ, ਅੱਗੇ ਕੁੰਡੀ ਵਸਾਉਣ ਵਾਲਾ ਫਿਰ ਮੁੜ ਕੇ ਲੱਭਣਾ ਨਹੀਂ ਕੋਈ। ਚਲੋ, ਯਾਨੀ ਆਪਣੇ ਢੰਗ ਦੇ ਨਾਲ ਇਹਨਾਂ ਦੇ ਉੱਪਰ ਤੰਜ ਕੱਸਿਆ ਸਰਬਜੀਤ ਸਿੰਘ ਝਿੰਜੜ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਇਸ ਤੰਜ ਨੂੰ ਲੈ ਕੇ ਜਿਹੜਾ ਬਾਗੀ ਧੜਾ ਉਹ ਕੀ ਰਿਐਕਸ਼ਨ ਹੁਣ ਦਿੰਦਾ ਹੋਇਆ ਨਜ਼ਰ ਆਉਂਦਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ। ਦੇਸ਼ ਦੁਨੀਆ ਕੀ ਹਰ ਖਬਰ ਸਬਸੇ ਪਹਿਲੇ ਦੇਖਨੇ ਕੇ ਲੀਏ ਫਾਲੋ ਕਰੇ ਦੈਨਿਕ ਸਵੇਰਾ ਟੀਵੀ ਯੂਟਿਊਬ, ਫੇਸਬੁੱਕ, ਇੰਸਟਾਗ੍ਰਾਮ, ਐਕਸ ਔਰ ਵਟਸਐਪ ਚੈਨਲ ਪਰ।